वाहगुरु जी का खालसा, वाहगुरु जी की फतेह। मैं सरबजीत सिंह देव सिख सैरी वेख रहे सारे दर्शकों का स्वागत करता हाँ। इस एपीसोड में अं वेखा कि केसा की कीमत है और सिख लोग अपने केसा की सांस संभाल किस तरह करते हैं। सिख परिवार जो बच्चे का जन्म हों उसके केसा की सांस संभाल उसके नाल ही शुरू हो जाती है। सब तो पहला सिख बच्चे के माँ प्यो उसनू अमृत छकाते हैं, बाद उसके माता वालों उसनू दस्तार सजाई जाती है। फिर जो बच्चा कुछ वड्डा हुंदा है तो उसके माता वालों उसके केसा की सांस संभाल की जाती है, उसके केसा धोता जाता है। गुरमुखी विच इसनू केस खरे करना भी कहिंदे हन। फिर माता वालों उस बच्चे के केसा कंघे नाल वाहिया जाता है ता जो केसा की चंगी तरह सफाई हो जाए, तो फिर उस बच्चे नू पटका बन्निया जाता है। फिर उम्र के नाल नाल बच्चा वड्डा हुंदा है तो वह अपने आप केसां दी सांस संभाल करनी सीख लैंदा है। फिर वह दस्तार सजाउंदा है, अपने दाड़ी दी सांभ संभाल करता है। तो जदों एक सिख खिडारी खेड़ खेड़ता है तो उस समय छोटा पटका बनता है ता जो उसके केस सुरक्षित रहन, खेडन विच कोई मुश्किल ना आवे। उम्र के नाल नाल दाड़ी वड्डी हुंदी है, सिख इसका बहुत ही वधिया तरीके नाल ध्यान रखते हैं। जिवें दाड़ी नू तेल लगाया जाता है, लक्कड़ के बुरश नाल इसनों चंगी तरह वाहया जाता है। तो सोहनी दस्तार सजाई जाती है। इस नाल साबत सूरत सिख बहुत ही सोहना लगता है। कई सरदार दाड़ी नू बनते हैं, दाड़ी नू बनन लई डोरी की वरतू की जाती है। तो फिर उसनू ठाठी की मदद नाल बनिया जाता है ता जो इस तरह दाड़ी की सांभ संभाल रहिंदी है। तो फिर उम्र के नाल नाल जदों इंसान बजुर्ग हो जाता है तो उसकी दाड़ी का रंग काले तो चिट्टा हो जाता है, पर सिख उस वेले भी अपने केसां की सांभ संभाल बिल्कुल सही तरीके नाल करता है ता जो उसके केस सुरक्षित रहन। आओ हुण असीं कुछ गुरसिखां तो केसां की महत्ता बारे जानकारी लैंदे हां। वाहिगुरू जी का खालसा, वाहिगुरू जी की फतेह। जदों एक इंसान का जन्म हुंदा तो उन्हें परमात्मा जिस रूप च भेजदा, जेकर असी एक्सैप्ट कर लिए कि असी उस रूप दे विच अपना जीवन बतीत करना, तो यह सब सृष्टि लई ते सब मनुखता दे लई बहुत वधिया होएगा। क्योंकि किसी भी धर्म दे विच देख लो, ऋषि मुनि अवतार वह केसाधारी ही होए ने। केसाधारी रहना अपने आप दे विच बहुत वड्डी गल है। असल दे विच जदों एक इंसान किसी सिख के घर जन्म लैंदा है, क्योंकि मैं सिख हाँ तो मैं सिखी की गल करांगा, जदों किसी सिख के घर असी जन्म लैंदे हाँ तो असी सिख रह के अपना जीवन बतीत करिए, गुरु साहब की बख्शिश साढ़े उत्ते हुंदी है। तो असी एक अमीर परिवार के घर में जन्म लेता है, इस गल का सबूत हुंदी है। खालसा मेरो रूप है खास, खालसे देखो करो सवार। तो खालसा तो ही पड़ेगा कि वो केसा से सुवाखा के ना अपनी सिक्खी तोड़ रखे। ये असं देखे भी तुम्हें बड़ी सोहनी दस्तार सजाई है, गाना गुना सुना खास पता है। अपने केसा सवाल किस तरह कर
ਇਸਾ ਸੁਆਸਾ ਅਤੇ ਸੁਭਾਅ ਜਿਹੜੀ ਹੈ ਹਰ ਸਿੱਖ ਕੋ ਬੜੇ ਥੋੜ੍ਹੇ ਤਰੀਕੇ ਨਾਲ ਕਰਦੇ ਨੇ। ਜਦੋਂ ਆਪਾਂ ਆਪਣੇ ਉੱਠਦੇ ਹਾਂ ਮੱਥੇ ਉੱਠ ਕੇ ਬਾਣੀ ਪੜ੍ਹਦੇ ਹਾਂ, ਇਸ਼ਨਾਨ ਕਰਦੇ ਹਾਂ, ਉਸ ਤੋਂ ਬਾਅਦ ਆਪਾਂ ਆਪਣੇ ਕੇਸ ਕੰਘੇ ਦੇ ਨਾਲ ਆਪਾਂ ਕੇਸ ਪਾਉਂਦੇ ਹਾਂ ਅਤੇ ਕੰਘਾ ਜਿਹੜਾ ਉਹ ਲੱਕੜ ਦਾ ਹੁੰਦਾ ਅਤੇ ਲੱਕੜ ਦੇ ਕੰਘੇ ਨਾਲ ਜਦੋਂ ਆਪਾਂ ਕੇਸਾਂ ਵਿੱਚ ਕੰਘੇ ਨੂੰ ਫੜਾਂਗੇ ਵੀ ਉਹਦੇ ਬਹੁਤ ਜ਼ਿਆਦਾ ਟੈਕਨੀਕਲੀ ਫਾਇਦੇ ਗੈਰ ਤੌਰ 'ਤੇ ਵੇਖੀਏ ਅਤੇ ਲੱਕੜ ਦੇ ਨਾਲ ਜਦੋਂ ਆਪਾਂ ਆਪਣੇ ਕੇਸ ਹਰੇ ਕਰਾਂਗੇ ਜਾਂ ਵਾਹਵਾਂਗੇ ਉਹਦੇ ਬਹੁਤ ਜ਼ਿਆਦਾ ਫਾਇਦੇ ਹਨ ਸਰ। ਅਤੇ ਇਸ ਤਰ੍ਹਾਂ ਜਦੋਂ ਆਪਾਂ ਸਵੇਰੇ ਕੰਘੀਏ ਦੇ ਨਾਲ ਕੇਸ ਪਾਉਂਦੇ ਹਾਂ ਇਸੇ ਤਰ੍ਹਾਂ ਆਪਣਾ ਦਾੜੀ ਨੂੰ ਵੀ ਆਪਾਂ ਤੇਲ ਲਾਉਂਦੇ ਹਾਂ ਸੋਹਣੇ ਤਰੀਕੇ ਨਾਲ, ਤੱਕੜ ਦਾ ਬੁਰਸ਼ ਹੁੰਦਾ ਹੈ ਉਹਦੇ ਨਾਲ ਆਪਾਂ ਤੇਲ ਜਿਹੜੇ ਆ ਫਿਰ ਸਾੜੀ ਜਿਹੜੀ ਆ ਬੋਲਦੇ ਹਾਂ ਫਿਰ ਮੁੱਛਾਂ ਨੂੰ ਸਹੀ ਕਰਦੇ ਹਾਂ। ਅਤੇ ਇਹ ਕੇਸ ਦਾੜੀ ਜਿਹੜੇ ਹਨ ਮੁੱਛਾਂ ਇਹ ਗੁਰੂ ਦੀ ਦਿੱਤੀ ਹੋਈ ਬੜੀ ਵੱਡੀ ਮੋਹਰ ਹਨ ਅਤੇ ਜਿਹਨਾਂ ਨੂੰ ਆਪਾਂ ਆਪ ਸੰਭਾਲ ਬੜੇ ਸੋਹਣੇ ਤਰੀਕੇ ਨਾਲ ਕਰਦੇ ਹਾਂ। ਅਤੇ ਸਿੱਖ ਦੀ ਪਹਿਚਾਣ ਹੀ ਕੇਸ ਹੈ, ਚਾਰ ਨੇਤਾ ਗੁਰੂ ਮਹਾਰਾਜ ਨੇ ਗੁਰੂ ਗੋਬਿੰਦ ਮਹਾਰਾਜ ਨੇ ਸਾਨੂੰ ਬਖਸ਼ਿਸ਼ ਕੀਤੀ ਹੈ ਜਿਹਦੇ ਵਿੱਚੋਂ ਸਭ ਤੋਂ ਸਰਬੋਰ ਰਹਿਤ ਹੀ ਇਹ ਹੈਗੀ ਹੈ ਕਿ ਜਿਹੜੇ ਸਿੱਖ ਨੇ ਕੇਸ ਰੱਖਣੇ ਬਹੁਤ ਜ਼ਰੂਰੀ ਹੈ। ਸਿੱਖ ਦੀ ਪਹਿਚਾਣ ਹੀ ਕੇਸ ਹੈ, ਲੱਖਾਂ ਦੇ ਵਿੱਚ ਪਛਾਣਿਆ ਜਾਂਦਾ ਸਿੱਖ ਜੇ ਉਹ ਸੋਹਣੀ ਦਸਤਾਰ ਸਜਾਈ ਹੋਵੇ ਅਤੇ ਮੂੰਹ ਦੇ ਉੱਤੇ ਦਾੜਾ ਅਤੇ ਕੇਸ ਹੋਏ ਹੈ ਨਾ। ਅਤੇ ਇਸ ਤਰ੍ਹਾਂ ਇਹ ਕੇਸ ਗੁਰੂ ਦੀ ਬੜੀ ਵੱਡੀ ਜਿਹੜੀ ਹੈ ਦਾਤ ਹੈ ਸਾਨੂੰ ਬਖਸ਼। ਦੇਖੋ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕੇਸਾਂ ਨੂੰ ਇੰਨੀ ਮਹਾਨਤਾ ਦਿੱਤੀ ਹੈ ਕਿ ਗੁਰੂ ਮਹਾਰਾਜ ਨੇ ਕਿਹਾ ਕਿ ਮੇਰਾ ਸਿੱਖ ਹਮੇਸ਼ਾ ਕੇਸਾਂ ਦੀ ਸਾਂਭ ਸੰਭਾਲ ਕਰੇਗਾ। ਅਤੇ ਇੱਕ ਤਖ਼ਤ ਦਾ ਨਾਂ ਪੰਜਾਂ ਤਖ਼ਤਾਂ ਦੇ ਵਿੱਚੋਂ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਆਪਾਂ ਦਰਸ਼ਨ ਕਰਦੇ ਹਾਂ, ਉਸ ਤਖ਼ਤ ਦਾ ਨਾਮ ਹੀ ਕੇਸਗੜ੍ਹ ਸਾਹਿਬ ਕੇਸਾਂ ਦੇ ਉੱਤੇ ਰੱਖਿਆ ਮਹਾਰਾਜ ਗੁਰੂ ਗੋਬਿੰਦ ਸਿੰਘ। ਇਸ ਲਈ ਵੇਖੋ ਮਹਾਰਾਜ ਨੇ ਵਿਲੱਖਣਤਾ ਦਿੱਤੀ ਹੈ ਕੇਸਾਂ ਨੂੰ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ ਪੀਰ ਬੁੱਧੂ ਸ਼ਾਹ ਜੀ ਹੋਏ ਹਨ, ਇੱਦਾਂ ਨੇ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਨਾਲ ਜੰਗ ਦੇ ਵਿੱਚ ਮਦਦ ਕੀਤੀ ਅਤੇ ਉਹਨਾਂ ਦੇ ਚਾਰ ਪੁੱਤਰ ਸਨ ਪੀਰ ਬੁੱਧੂ ਸ਼ਾਹ ਜੀ ਦੇ, ਠੀਕ ਹੈ, ਅਤੇ ਉਹ ਵੀ ਜੰਗ ਦੇ ਮੈਦਾਨ 'ਚ ਸ਼ਹੀਦ ਹੋਏ। ਅਤੇ ਜਦੋਂ ਜੰਗ ਦੇ ਮੈਦਾਨ ਸ਼ਹੀਦ ਹੋਏ ਅਤੇ ਗੁਰੂ ਮਹਾਰਾਜ ਦੇ ਚਰਨਾਂ 'ਚ ਆਏ ਅਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਹਾ ਪੀਰ ਬੁੱਧੂ ਸ਼ਾਹ ਜੀ ਨੂੰ ਕਿ ਦੱਸੋ ਤੁਸੀਂ ਆਪਣੇ ਪੁੱਤਰ ਸ਼ਹੀਦ ਕਰਵਾਏ ਸਾਡੇ ਵਾਸਤੇ ਅਤੇ ਜੇ ਤੁਹਾਡੇ ਮਨ ਦੀ ਕੋਈ ਮੰਗ ਹੈ ਤਾਂ ਪੂਰੀ ਕਰ ਦਈਏ। ਉਸ ਸਮੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕੇਸ ਕੰਘੇ ਦੇ ਨਾਲ ਬਾਹਰ ਆਏ ਸਨ, ਠੀਕ ਹੈ। ਪੀਰ ਬੁੱਧੂ ਸ਼ਾਹ ਜੀ ਨੇ ਕਿਹਾ ਕਿ ਮਹਾਰਾਜ ਜੀ ਤੁਸੀਂ ਸਾਨੂੰ ਬਖਸ਼ਿਸ਼ ਦੇਣੀ ਹੈ ਨਾ ਅਤੇ ਇਹ ਜਿਹੜੇ ਕੇਸ ਨੇ ਨਾ ਕੰਘੇ ਦੇ ਵਿੱਚ ਤੁਹਾਡੇ ਨੇ ਕੰਘਾ ਅਤੇ ਕੇਸ ਜਿਹੜੇ ਨੇ ਕੇਸਾਂ ਸਮੇਤ ਕੰਘਾ ਸਾਡੀ ਝੋਲੀ ਦੇ ਵਿੱਚ ਪਾ ਦਿਉ, ਆਖੋ ਸਤਨਾਮ ਸ੍ਰੀ ਵਾਹਿ। ਕਿਉਂ ਕਿੱਡੀ ਵੱਡੀ ਬਖਸ਼ਿਸ਼, ਇੱਕ ਮੁਸਲਮਾਨ ਹੋ ਕੇ ਗੁਰੂ ਸਾਹਿਬ ਨੂੰ ਇਹ ਕਹਿ ਰਹੇ ਨੇ ਕਿ ਸਾਨੂੰ ਕੇਸ ਅਤੇ ਕੰਘਾ ਸਾਡੀ ਝੋਲੀ 'ਚ ਪਾ ਦਿਉ। ਸੋ ਜੀ ਹੁਣ ਅਸੀਂ ਗੱਲ ਕਰਾਂਗੇ ਸਰਦਾਰ ਜਸਵਿੰਦਰ ਸਿੰਘ ਜੀ ਉਹਨਾਂ ਨਾਲ ਅਤੇ ਉਹਨਾਂ ਕੋਲ ਅਸੀਂ ਜਾਣਾਂਗੇ ਕਿ ਸਿੱਖ ਧਰਮ ਵਿੱਚ ਕੇਸਾਂ ਦੀ ਕੀ ਮਹੱਤਤਾ ਹੈ। ਹਾਂਜੀ ਜਸਵਿੰਦਰ ਸਿੰਘ ਜੀ, ਤੁਸੀਂ ਸਾਨੂੰ ਦੱਸ ਸਕਦੇ ਹੋ ਵੀ ਸਿੱਖ ਧਰਮ ਵਿੱਚ ਕੇਸਾਂ ਦੀ ਕੀ ਮਹੱਤਤਾ ਹੈ? ਦੇਖੋ ਜੀ, ਕੇਸ ਗੁਰੂ ਮਹਾਰਾਜ ਜੀ ਦੀ ਮੋਹਰ ਹਨ, ਠੀਕ ਹੈ ਨਾ। ਇਹ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਤੋਂ ਹੀ ਇਹ ਰੀਤ ਚੱਲੀ ਆ ਰਹੀ ਆ। ਫਿਰ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਨੇ ਅਸਲੀ ਪੂਰਾ ਰੂਪ ਫਿਰ ਜੋ ਖਾਲਸੇ ਵਾਲਾ ਸਿੱਖ ਨੂੰ ਦਿੱਤਾ ਹੈ। ਤੁਹਾਨੂੰ ਕਿਵੇਂ ਪਤਾ ਲੱਗਾ ਵੀ ਕੇਸਾਂ ਦੀ ਸਾਂਭ ਸੰਭਾਲ ਕਰਨੀ ਬੜੀ ਜ਼ਰੂਰੀ ਹੈ? ਦੇਖੋ ਜੀ, ਇਹ ਤਾਂ ਸਾਨੂੰ ਖਾਨਦਾਨ ਵਿੱਚੋਂ ਹੀ ਇਹ ਸਾਨੂੰ ਰੀਤ ਮਿਲੀ ਹੈ। ਅੱਛਾ ਜੀ। ਹਾਂ, ਦਾਦਾ ਜੀ ਫਿਰ ਪਿਤਾ ਜੀ ਅਤੇ ਫਿਰ ਆਪਾਂ ਅਤੇ ਜਦੋਂ ਵੀ ਸਾਨੂੰ ਹੋਸ਼ ਆਈ ਆ, ਪਹਿਲਾਂ ਸਾਡੇ ਮਾਤਾ ਜੀ ਕੇਸ ਸਵਾਰਦੇ ਰਹੇ ਹਨ, ਜਦੋਂ ਸਾਨੂੰ ਹੋਸ਼ ਆਈ ਆ ਅਤੇ ਉਸ ਤੋਂ ਬਾਅਦ ਆਪਾਂ ਵੀ ਇਹਦੀ ਫਿਰ ਸਾਂਭ ਸੰਭਾਲ ਸ਼ੁਰੂ ਕਰਤੀ ਆ। ਇਹ ਸਾਂਭ ਸੰਭਾਲ ਕਿਸ ਤਰ੍ਹਾਂ ਕਰਦੇ ਤੁਸੀਂ ਕੇਸਾਂ ਦੀ? ਸਾਂਭ ਸੰਭਾਲ ਇਹ ਆ ਵੀ ਰੋਜ਼ ਇਹਨਾਂ ਨੂੰ ਮਤਲਬ ਕਿ ਜਿੱਦਾਂ ਨਹਾਉਣਾ ਧੋਣਾ, ਹਾਂਜੀ, ਉਸ ਤੋਂ ਬਾਅਦ ਜੋ ਵੀ ਆਪਣੇ ਤੇਲ ਵਗੈਰਾ ਜੋ ਵੀ ਲਾਉਣਾ ਹੈ। ਹਾਂਜੀ ਹਾਂਜੀ ਹਾਂਜੀ, ਦਸਤਾਰ ਤਾਂ ਇਹ ਆ ਵੀ ਮਤਲਬ ਕਿ ਇਹ ਵੀ ਗੁਰੂ ਮਹਾਰਾਜ ਜੀ ਦਿੱਤੀ ਹੋਈ ਦਾਤ ਆ, ਜਿੱਦਾਂ ਕਹਿੰਦੇ ਬਾਦਸ਼ਾਹ ਵੀ ਪਹਿਲਾਂ ਤਾਜ ਆ, ਬਾਦਸ਼ਾਹ ਦਾ ਤਾਜ ਆ। ਅਤੇ ਅਸੀਂ ਵੇਖ ਰਹੇ ਦਾੜਾ ਬੜਾ ਸੋਹਣਾ ਤੁਸੀਂ ਪ੍ਰਕਾਸ਼ ਕੀਤਾ ਆ ਅਤੇ ਹੁਣ ਤਾਂ ਮਹਾਰਾਜ ਦੀ ਕਿਰਪਾ ਨਾਲ ਦਾੜੀ ਹੁਣ ਚਿੱਟੀ ਹੋ ਗਈ ਅਤੇ ਮਤਲਬ ਕਾਫੀ ਸਾਂਭ ਸੰਭਾਲ ਕੀਤੀ ਹੈਗੀ। ਜੀ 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 ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਬਚਪਨ ਤੋਂ ਲੈ ਕੇ ਹੁਣ ਤੱਕ ਅਜੇ ਤੱਕ ਇਹਨੂੰ ਕੈਂਚੀ ਨਹੀਂ ਲਾਈ, ਰੋਮਾ ਦੀ ਕੋਈ ਬੇਅਦਬੀ ਨਹੀਂ ਕੀਤੀ। ਤੁਹਾਨੂੰ ਕਦੀ ਕੋਈ ਮੁਸ਼ਕਿਲ ਤਾਂ ਨਹੀਂ ਆਈ ਮਤਲਬ ਕਿ? ਨਹੀਂ ਜੀ, ਨਹੀਂ ਨਹੀਂ ਕੋਈ ਮੁਸ਼ਕਿਲ ਨਹੀਂ ਜੀ। ਹਾਂਜੀ ਹਾਂਜੀ, ਇਹ ਤਾਂ ਸਮਝੀ ਮਤਲਬ ਕਿ ਸ਼ਾਨ ਆ ਸਿੱਖੀ ਦੀ। ਅਸੀਂ ਆਸ ਕਰਦੇ ਹਾਂ ਕਿ ਤੁਹਾਨੂੰ ਸਾਡਾ ਇਹ ਐਪੀਸੋਡ ਪਸੰਦ ਆਇਆ ਹੋਵੇਗਾ। ਇਸ ਤਰ੍ਹਾਂ ਦੇ ਹੋਰ ਐਪੀਸੋਡ ਦੇਖਣ ਲਈ ਸਾਡਾ ਯੂਟਿਊਬ ਚੈਨਲ ਸਿੱਖ ਸੈਰੀ ਵੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।